ਸਰਵੇ ਸਿਆਸਤਦਾਨ ਦੂਰ ਸੋਚਣ ਵਾਲਾ ਵਿਅਕਤੀ, ਪੰਜਾਬ ਦੇ ਹਿੱਤ 'ਚ ਸੋਚਣ ਵਾਲਾ ਵਿਅਕਤੀ, ਭਾਰਤੀ ਜਨਤਾ ਪਾਰਟੀ ਦਾ ਇੱਕ ਅੰਤਕ ਸਿਪਾਹੀ, ਮੈਂ ਸਮਝਦਾ ਬਹੁਤ ਵੱਡਾ ਲੋਸ ਹੈ। ਸਟੇਟ ਦਾ ਲੋਸ ਵੀ ਹੈ, ਪਾਰਟੀ ਦਾ ਲੋਸ ਵੀ ਹੈ, ਸੰਘ ਦਾ ਸੰਗਠਨ ਦਾ ਲੋਸ ਵੀ ਹੈ, ਜਿਹਨੇ ਆਪਣੇ ਜੀਵਨ ਦੇ ਅੰਦਰ ਜਦੋਂ ਫੌਜ ਸੰਭਾਲੀ ਉਸ ਤੋਂ ਬਾਅਦ ਕਦੀ ਸੰਗਠਨ ਤੋਂ ਇਲਾਵਾ ਸੋਚਿਆ ਕੁਛ ਨਹੀਂ, ਪਾਰਟੀ ਤੋਂ ਇਲਾਵਾ ਸੋਚਿਆ ਕੁਛ ਨਹੀਂ, ਔਰ ਐਡੀ ਹਾਈਟ 'ਤੇ ਰਹੇ ਕਿ ਮੱਧ ਪ੍ਰਦੇਸ਼ ਦੇ ਚੀਫ ਮਿਨਿਸਟਰ ਦੇ ਰਾਜਨੀਤਿਕ ਸਲਾਹਕਾਰ ਰਹੇ, ਪੰਜਾਬ ਦੇ ਚੀਫ ਮਿਨਿਸਟਰ ਦੇ ਰਾਜਨੀਤਿਕ ਸਲਾਹਕਾਰ ਰਹੇ, ਪਾਰਟੀ ਦੇ ਸਟੇਟ ਦੇ ਪ੍ਰਧਾਨ ਰਹੇ, ਪਾਰਟੀ ਦੇ ਆਲ ਇੰਡੀਆ ਅੱਜ ਕਮੇਟੀ ਦੇ ਮੈਂਬਰ ਵੀ ਨੇ। ਪੀ ਐੱਮ ਸਾਹਿਬ ਨੇ ਦੁੱਖ ਪ੍ਰਗਟ ਕੀਤਾ, ਮੇਰੀ ਰਾਤੀ ਅਮਿਤ ਸ਼ਾਹ ਜੀ ਨਾਲ ਗੱਲ ਹੋਈ, ਉਹਨਾਂ ਨੇ ਦੁੱਖ ਪ੍ਰਗਟ ਕੀਤਾ, ਮੈਂ ਭੈਣ ਜੀ ਨਾਲ ਗੱਲ ਕਰੇ, ਪੂਰੇ ਦੇਸ਼ 'ਚ ਕਈ ਸੀ ਐੱਮ ਦੇ ਕਈ ਮਿਨਿਸਟਰਸ ਦੇ ਫੋਨ ਆ ਰਹੇ, ਲਗਭਗ 3-4 ਮਿਨਿਸਟਰ 'ਤੇ ਆਉਣ ਦਾ ਵੇ ਨੇ, 2-3 ਆ ਗਏ। ਬੜਾ ਦੁਖਦ ਹੈ, ਮੇਰੀ ਵਿਅਕਤੀਗਤ ਹਾਨੀ ਹੈ, ਮੇਰੇ ਬਚਪਨ ਦੇ ਦੋਸਤ ਸਨ, ਸ਼ਾਇਦ ਦੁਨੀਆ ਦਾ ਕੋਈ ਐਸਾ ਕੰਮ ਆਪਣੀ ਜ਼ਿੰਦਗੀ ਦਾ ਸੀ ਕਿ ਦੂਜੇ ਨਾਲ ਸ਼ੇਅਰ ਕੀਤਾ, ਮੈਂ ਨਹੀਂ ਕੀਤਾ, ਜਾਣਾ ਬਹੁਤ ਵੱਡੀ ਹਾਨੀ ਸੀ, ਬਹੁਤ ਦੇਸ਼ ਦੀ ਜਿਹੜੀ ਅਖੰਡਤਾ ਵਾਸਤੇ ਸੋਚਣਾ ਕੰਬੀਨੇਸ਼ਨ ਸੀ, ਐਸਾ ਕੰਬੀਨੇਸ਼ਨ ਵਿਰਲੇ ਟਾਈਮ 'ਚ ਪੈਦਾ ਹੁੰਦੇ ਮਾਵਾਂ, ਮੈਂ ਸਮਝਣਾ ਬਹੁਤ ਵੱਡੀ ਨਹੀਂ, ਸ਼ਬਦ ਆ ਮੇਰੇ ਕੋਲ, ਸ਼ਬਦ ਹੀ ਨਹੀਂ। ਧਰਮਿੰਦਰ ਪ੍ਰਧਾਨ ਜੀ ਆਏ, ਵਿਦੇਸ਼ ਮੰਤਰੀ ਮੁਰਲੀ ਜੀ ਆਏ, ਇੰਡਸਟਰੀ ਮਿਨਿਸਟਰ ਸੋਮ ਪ੍ਰਕਾਸ਼ ਜੀ ਆਉਣ ਦਾ ਵੇ, ਸੰਘ ਦੇ ਸਹਿਕਾਰ ਆਏ ਨੇ, ਸਾਰੀ ਸਤਾਤਰੀ ਜੀ ਆਏ, ਭਰਪਾਈ ਨਹੀਂ ਹੋ ਸਕਦੀ। ਕਮਲ ਸ਼ਰਮਾ ਜੀ ਬੜੇ ਸਨਮਾਨੀ ਨੇਤਾ ਸੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ, ਔਰ ਉਹਨਾਂ ਨੇ ਆਪਣਾ ਸਾਰਾ ਜੀਵਨ ਪਾਰਟੀ ਔਰ ਦੇਸ਼ ਦੀ ਸੇਵਾ ਨੂੰ ਸਮਰਪਿਤ ਕਰਤਾ। ਜਨਰਲ ਸੈਕਟਰੀ ਦੇ ਨਾਲ ਜਦੋਂ ਉਹਨਾਂ ਨੇ ਇਕੱਠੇ ਕੰਮ ਕੀਤਾ, ਔਰ ਫਿਰ ਜਦੋਂ ਮੈਂ ਪਾਰਟੀ ਦਾ ਅਧਿਆਪਕ ਬਣਿਆ ਉਦੋਂ ਵੀ ਉਹਨਾਂ ਨੇ ਮੇਰੇ ਨਾਲ ਜਨਰਲ ਸੈਕਟਰੀ ਦੇ ਨਾਲ 'ਤੇ ਕੰਮ ਕੀਤਾ। ਇੱਕ ਸੂਰਵਾਨ ਨੇਤਾ, ਸੰਗਠਨ ਔਰ ਵਿਚਾਰਿਕ ਦ੍ਰਿਸ਼ਟੀ ਨਾਲ ਬਹੁਤ ਪਰਿਪੱਕ ਨੇਤਾ ਸੀ। ਉਹਨਾਂ ਦੇ ਜਾਣ ਨਾਲ ਵਿਅਕਤੀਗਤ ਰੂਪ 'ਚ ਅਤੇ ਪਾਰਟੀ ਨੂੰ ਤਾਂ ਘਾਟਾ ਹੋਇਆ ਹੈ, ਪੰਜਾਬ ਦੀ ਸੋਚ ਨੂੰ ਵੀ ਘਾਟਾ ਹੋਇਆ, ਔਰ ਮੈਨੂੰ ਲੱਗਦਾ ਹੈ ਕਿ ਇਹਦੀ ਪੂਰਤੀ ਕਰ ਪਾਉਣਾ ਸੰਭਵ ਨਹੀਂ। ਵੱਡਾ ਘਾਟਾ ਨਿੱਜੀ ਤੌਰ 'ਤੇ ਮੇਰੇ ਦਾ ਬਹੁਤ ਵੱਡਾ ਘਾਟਾ, ਪਰਮ ਮਿੱਤਰ ਸਾਡੇ ਪਾਰਟੀ ਦੇ ਸਤੰਭ ਸੀ, ਪਾਰਟੀ ਦੀ ਜਨਜਾਨ ਸੀ, ਪਾਰਟੀ ਨੂੰ ਗਾਈਡ ਕਰਨ ਵਾਲੇ ਸੀ, ਬਹੁਤ ਵੱਡਾ ਘਾਟਾ ਜਿਹੜਾ ਕਦੇ ਵੀ ਪੂਰਾ ਨਾ ਹੋਣ ਵਾਲਾ ਪਿਆ। ਬੀਬੀ ਬਲਜਿੰਦਰ, ਵਰਲਡ ਫੇਮਸ, 40 ਸਾਲ ਦਾ ਤਜੁਰਬਾ। ਇੱਕ ਔਰਤ ਹੀ ਔਰਤ ਦਾ ਦੁੱਖ ਸਮਝ ਸਕਦੀ ਹੈ, ਹਰ ਸਮੱਸਿਆ ਦਾ ਕਾਲੇ ਇਲਮ ਨਾਲ 2 ਘੰਟੇ 'ਚ ਘਰ ਬੈਠੇ ਸਮਾਧਾਨ। ਪਤੀ ਪਤਨੀ 'ਚ ਅਣਬਣ, ਕਿੱਤਾ ਕਰਾਇਆ, ਵਿਦੇਸ਼ ਯਾਤਰਾ, ਦੁਸ਼ਮਣ ਤੋਂ ਛੁਟਕਾਰਾ, ਵਸ਼ੀਕਰਨ ਕਰਨਾ ਜਾਂ ਤੋੜਨਾ, ਲਵ ਮੈਰਿਜ ਲਈ ਮਾਤਾ ਪਿਤਾ ਨੂੰ ਮਨਾਉਣਾ, ਪੀਆਰ 'ਚ ਰੁਕਾਵਟ, ਲੋਟੋਮੈਕਸ, ਮੈਗਾ ਮਿਲੀਅਨ, ਲਾਟਰੀ ਕੋਈ ਵੀ ਹੋਵੇ ਜ਼ਰੂਰ ਨਿਕਲੇਗੀ। ਸੰਪਰਕ ਕਰੋ 98783-70600।